खास गल ये भाई ये पाई अंग्रेजा ने। अच्छा जी, ये जहूर आ। अच्छा, जहूरा अंग्रेजा ने पाया? नहीं, ये अच्छा ये जेड एच यू आर ए। सामने बैठे जहूर है, जाहर हो गए। पहला ये जंगल सी जदों वो उन्होंने वो हमन किया जाले सप जलाउन लई कदों कदों जरूर कदों हुई जहर कदों हुई। अच्छा जी, जगह पुरानी आ। ठीक है जी, ठीक है। अज लगभग 5000 200 कुछ 300 ला लो मोर दैन 5000 साल हो गए। जगह है पर पुरानी है, पत्थर युग दी अंदर देखो मूर्तियाँ जड़ियाँ पुरानियाँ पत्थर समय दियाँ कितने अंदर अंदर सामने। अच्छा, निकलिया इधर उधर नहीं। हाँ जी, मैं वो निकलिया भी दसूँ पहला वो ही देख लीए कर ली। अच्छा जी, पुरानी पुरातन। अच्छा, इन्होंने पेंट वैसे बाद में किया होता संभाल लूँ। अच्छा, गणेश महाराज जी ये खुदाई चो निकलिया ही? नहीं, आ जड़ियां तुम बड़ियां बड़ियां देखो। हां, ये पुरानी है, आ निकलिया जी। आ ये उठो थे जो उठो थे जो चले। हां, देखो टूट गई। टूट गई? हां जी, हां जी। एक आ निकली जी उठ। ये कच्चा हुंदा होना फिर पक्का कीता है ना? नहीं, वो भी पक्का ही सीगा, अभी टैला लाइया। हां जी, ठीक है। आ मूर्तियां पुरानी है, आ लाया जी। हां जी, जाई लाती यार। नहीं चलो, चंगा जी, चंगा। कोई आवाज सीगा जी? हां जी, हां जी। कटा भूम ला गया। हां जी, हां जी। कोई खीर ला गया, कोई उत्ते दूध डोल गया, मुड़ के कुत्ते चढ़ते। नहीं नहीं, सही गल है, सही गल। ये भी पुरानी है? ये पुरानी, इन्हू भी पिंडी साते। अच्छा जी, ठीक है। मेरे होश तो पिंडा की आती है। ये दोनों तुहाडे होश तो पहला दियाँ सारिया? हाँ जी, हाँ जी। हाँ हाँ, देखो ना वो हाँ हूँ लगा होगा कि टुटी भी। हाँ जी, हाँ जी, हाँ जी, टुटी हो, सही गल। ते ओ मैं ये समझदा जी भी ये पत्थर युग दा आ। पत्थर युग दा, हाँ। दूजा जेड़ा अपने वेद व्यास होया, हाँ जी, मैं ये समझदा भी ये पांडव जेड़े आ वेद व्यास की औलाद सी। अच्छा जी, उन्हें वो वेदां दा विस्तार किया सी, पहला संखेप सीगे उन्हें किया, वो इत्थे किया सी। अच्छा जी, हाँ। ते जगह पुरानी जंगल सेगा, ये जड़ा इन किला सादे है थे। हाँ, हो गया ये जड़ी है, इधे आले दुआले खाई सी। हाँ हाँ हाँ, अच्छा जी। वो खाई दा मतलब दरिया दा पानी पींदा, दरिया दा पानी पींदा। हाँ जी, और इत्थे बणिया सी इदां ही रोकटां को पानी आले। अच्छा जी, हाँ। अच्छा, दूजा बघेल सिंह इत्थे रिहा जिन दिल्ली च इत्थे सी। हाँ जी, बाबा बघेल सिंह जिन्हें दिल्ली ते कब्जा कीता। हाँ जी, हाँ जी। ਉਹ ਜੀ ਉੱਥੋਂ ਉਹ ਉਹ ਸਾਹਮਣੇ ਆ, ਉਹ ਟਿੱਬਾ ਦੇਖਾਂਗੇ ਉਹ ਵੀ। ਹਾਂਜੀ, ਉੱਥੋਂ ਇੱਥੇ ਨੂੰ ਜਾਂਦੀ ਸੀ ਫਿਰ ਹਰਿਆਣੇ ਨੂੰ ਸੜਕ ਰੋਡ ਆਉਣੀ। ਅੱਛਾ ਜੀ, ਉਹਦੇ ਉੱਤੇ ਬੌਲੀਆਂ ਬਣੀਆਂ ਨੇ ਪਾਣੀ ਪੀਣ ਨੂੰ। ਬੌਲੀ ਹੁੰਦੀ ਹੈ ਜੀ ਖੂਹ ਨੂੰ ਇੱਕ ਪਾਸਿਓਂ ਪੌੜੀਆਂ ਲਾ ਦੇਣੀਆਂ। ਅੱਛਾ ਜੀ, ਠੀਕ ਹੈ, ਸਮਝ ਗਿਆ, ਸਮਝ ਗਿਆ। ਲੱਜ ਬਾਲਟੀ ਤੋਂ ਬਿਨਾਂ ਵੀ ਪਾਣੀ ਨਿਕਲ ਜਾਂਦਾ, ਮਤਲਬ ਉਹ ਰਸਤੇ ਦੇ ਵਿੱਚ ਬੌਲੀਆਂ ਬਣੀਆਂ ਅੱਗੇ ਪਾਣੀ ਉੱਤੇ ਹੁੰਦਾ ਸੀ ਨਾਲੇ ਪਾਣੀ। ਰਾਜੇ ਜਨਮੇਜੇ ਦਾ ਸ਼ਹਿਰ ਆ ਇਹ। ਹਾਂਜੀ, ਨਹੀਂ ਉਹਦਾ ਨਹੀਂ ਇਹ ਸ਼ਹਿਰ, ਜੰਗਲ ਸੀ ਉਹ। ਚਲੋ ਜਾਣਿਆ ਤਾਂ ਰਾਜੇ ਜਨਮੇਜੇ ਦੇ ਹਿਸਾਬ ਨਾਲ ਜਾਂਦਾ ਨਾ ਵੀ ਪਿੰਡ ਉਹਦਾ ਸ਼ਹਿਰ ਜਾਂ। ਨਹੀਂ, ਉਹਦਾ ਨਹੀਂ ਸੀ। ਅੱਛਾ ਜੀ, ਉਹਨਾਂ ਦੇ ਰਾਜ ਵਿੱਚ ਸੀ, ਕਿਉਂਕਿ ਜਨਮੇਜਾ ਤੋਂ ਬਾਅਦ ਕੋਈ ਚੱਕਰਵਰਤੀ ਰਾਜਾ ਨਹੀਂ ਹੋਇਆ।
ਚੱਕਰਵਰਤੀ ਰਾਜਾ ਕੀ ਹੁੰਦਾ? ਜਿਹੜਾ ਸਾਰੀ ਦੁਨੀਆ ਤੇ ਰਾਜ। ਅੱਛਾ ਜੀ, ਉਹਨਾਂ ਤੋਂ ਬਾਅਦ ਨਹੀਂ ਹੋਇਆ ਕੋਈ? ਇੱਥੇ ਕਿੱਦਾਂ ਦਾ ਮਾਹੌਲ ਹੁੰਦਾ ਸੀ? ਜਿੱਦਾਂ ਹੁਣ ਜੰਗਲ ਸੀ। ਅੱਛਾ, ਤੇ ਉਹ ਤੋਂ ਬਾਅਦ ਕੀ ਹੋਇਆ ਜਿੱਦਾਂ ਤੁਹਾਡੇ ਬਜ਼ੁਰਗਾਂ ਤੋਂ ਤੁਸੀਂ ਸੁਣਿਆ ਹੋਊ? ਇਹਨਾਂ ਦੀ ਰਾਜਧਾਨੀ ਉਹ ਹੀ ਹਸਤਨਾਪੁਰ, ਪੁਰਾਣੀ ਦਿੱਲੀ ਦੇ, ਉਹਦਾ ਵੀ ਨਾਮ ਬਦਲ ਕੇ ਪਾਂਡਵਾਂ ਦੇ। ਜਿਹੜੇ ਤੁਸੀਂ ਤੁਹਾਨੂੰ ਦੱਸਿਆ ਦਿੱਲੀ ਦਾ ਨਾਮ ਹਸਤਨਾਪੁਰ ਸੀ ਸਾਰੀ ਦਿੱਲੀ, ਉਹ ਮੈਂ ਸੁਣਿਆ ਮਤਲਬ ਇੱਦਾਂ ਹੀ ਕਿ ਵੀ ਦਿੱਲੀ ਦਾ ਨਾਮ ਹਸਤਨਾਪੁਰ ਸੀ ਪਹਿਲਾਂ। ਅੱਜ ਵੀ ਸਾਡੇ ਚੱਲਦਾ ਕੋਈ ਬੰਦਾ ਜਿਹੜਾ ਐਕਸੀਡੈਂਟ ਨਾਲ ਮਰ ਜਾਏ, ਜ਼ਹਿਰ ਖਾ ਕੇ ਮਰ ਜਾਏ, ਹਾਂਜੀ, ਜਾਂ ਕੁਛ, ਕਹਿੰਦੇ ਇਹਦੀ ਗਤੀ ਨਹੀਂ ਹੋਈ। ਹਾਂਜੀ ਬਿਲਕੁਲ ਚੱਲਦੀ ਹੈ ਨਾ, ਬਿਲਕੁਲ ਚੱਲਦੀ ਗੱਲ ਹੈ। ਪਰ ਮੈਂ ਆਪਣੇ ਤੌਰ 'ਤੇ ਤੁਹਾਡੇ ਨਾਲ ਗੱਲ ਕਰਨ ਲੱਗਾ, ਹੁਣ 80ਆਂ ਤੋਂ ਟੱਪ ਗਿਆ, ਹਾਂਜੀ, ਇੱਥੇ ਟਿਕਾ ਟੁਕਾ ਲਾ ਕੇ ਬਹਿ ਜਾਵਾਂ ਤਾਂ ਮੈਂ ਘੱਟ ਪੰਡਿਤ ਨਹੀਂ, ਹਾਂਜੀ, ਅਕਲ ਨਾਲ ਨਹੀਂ, ਸਹੀ ਗੱਲ ਆ। ਅਤੇ ਮੈਨੂੰ ਆਪਣਾ ਨਹੀਂ ਪਤਾ ਵੀ ਮੈਂ ਆ ਗਤੀ ਕਰਕੇ ਲਿਆਇਆ ਕਿ ਬਿਨਾਂ ਗਤੀ 'ਚ ਹੋਈਆਂ, ਪਤਾ ਨਹੀਂ, ਤੁਹਾਨੂੰ ਵੀ ਨਹੀਂ ਪਤਾ, ਨਹੀਂ ਪਤਾ, ਨਹੀਂ ਪਤਾ ਅਤੇ ਅਸੀਂ ਕਿਸੇ ਦੀ ਗਤੀ ਕਿੱਥੋਂ ਕਰਦੇ ਹਾਂ? ਨਾ ਨਾ ਨਾ, ਇਹ ਤਾਂ ਅਤੇ ਜਿੱਦਾਂ ਇੱਥੇ ਤੁਸੀਂ ਦੱਸਿਆ ਵੀ ਇਹ ਇੱਦਾਂ ਪਹਾੜ ਹੁੰਦਾ ਸੀ, ਜਿੱਦਾਂ ਪਹਾੜ ਜਿਹਾ, ਨਹੀਂ ਪਹਾੜ ਨਹੀਂ, ਕਿਲ੍ਹਾ, ਕਿਲ੍ਹਾ ਹੁੰਦਾ ਸੀ, ਇਹ ਕਿਲ੍ਹਾ ਗਰਕ ਗਿਆ ਸਾਰਾ? ਨਹੀਂ ਜੀ, ਗਰਕਿਆ ਵੀ ਨਹੀਂ, ਫਿਰ ਕਿੱਥੇ? ਜਦੋਂ ਅੰਗਰੇਜ਼ ਆਏ ਆ, ਹਾਂਜੀ, ਉਹਨਾਂ ਨੇ ਅਟੈਕ ਕਰਕੇ ਢਾਇਆ। ਇਹ ਮੈਂ ਬੜੀ ਵਾਰੀ ਕਿਹਾ, ਲੈ ਸੱਚ ਚੇਤਾ ਆ ਗਿਆ ਜੀ, ਕੱਲ੍ਹ ਕਿਸੇ ਬੰਦੇ ਨੇ ਮੈਨੂੰ ਕਿਹਾ ਸੀ ਵੀ ਦਿਖਾਣੀ, ਉਹ ਕੱਲ੍ਹ ਦੇ ਜੇਬ 'ਚ ਹੀ ਪਏ ਪੁਰਾਣੇ ਸਿੱਕੇ। ਬਿਲਕੁਲ, ਉਹ ਫੁੱਲ ਫੁੱਲ ਕਿੰਨੇ ਪੁਰਾਣੇ ਇਹ ਦੇਖੋ, ਮਹਾਰਤ ਯੂਨੀਵਰਸਿਟੀ ਅੰਮ੍ਰਿਤਸਰ ਹੈਗੇ ਆ, ਹਰ ਭਾਸ਼ਾ ਪੜ੍ਹਨ ਵਾਲੇ, ਟਿੱਬੇ 'ਚੋਂ ਬਹੁਤ ਕੁਛ ਮਿਲਦਾ, ਉੱਥੇ ਟਿੱਬੇ 'ਚੋਂ ਭਾਸ਼ਾ ਕਿਹੜੀ ਲਿਖੀ ਹੈ ਪਤਾ ਨਹੀਂ ਨਾ, ਚਾਈਨੀਜ਼ ਵੀ ਲੱਗਦੀ ਮੈਨੂੰ ਤਾਂ, ਜਿੱਦਾਂ ਚਾਈਨਾ ਜਿਹਾ ਦੀ ਲਿਖਦੇ, ਪਤਾ ਨਹੀਂ ਕੀ ਹੈ ਜੀ ਇਹ, ਪਰ ਦੇਖੋ ਕਿੱਦਾਂ ਦੀਆਂ ਚੀਜ਼ਾਂ ਚੱਲਦੀਆਂ, ਹੱਥੀ ਬਣਾਏ ਆ ਕੁੱਟ ਕੁੱਟ ਕੇ, ਉਦੋਂ ਕਿਹੜਾ ਮਸ਼ੀਨਾਂ ਹੁੰਦੀਆਂ ਸੀ ਜੀ, ਹੈ ਨਾ, ਇਹਦੇ ਲੱਗਦਾ ਮਟੀਰੀਅਲ, ਇਹਦੀ ਪਤਾ ਨਹੀਂ ਮਟੀਰੀਅਲ ਕਿਹੜਾ, ਹਾਂ ਮਟੀਰੀਅਲ ਪਤਾ ਨਹੀਂ ਕੀ ਹੈ, ਤਾਂ ਇਹਦਾ ਮਟੀਰੀਅਲ ਤਾਂ ਚਲੋ ਕੋਈ ਵੀ ਦੱਸ ਸਕਦਾ ਤਾਂ ਕੋਈ ਨਾ। ਅੱਛਾ ਜੀ, ਇਹ ਤੁਸੀਂ ਇਹ ਕਦੋਂ ਦੇ ਆ ਤੁਹਾਡੇ ਕੋਲ, ਕਦੋਂ ਦੇ ਇਹ? ਮੇਰੇ ਕੋਲ ਹੋਣੇ 2-3 ਸਾਲ ਹੀ ਹੋਏ। ਉਹ ਕਿੱਦਾਂ ਮਤਲਬ, ਮੈਂ ਉੱਥੋਂ ਕਿਸੇ ਜਗ੍ਹਾ ਪੱਟ ਦੇ ਵਿੱਚੋਂ ਨਿਕਲੇ ਪੱਟੇ ਜੀ, ਕਿਸੇ ਨੇ ਇੱਕ ਮੈਨੂੰ ਲਿਆ ਕੇ ਦਿਖਾ ਲਿਆ। ਇਹ ਜਿਹੜਾ ਹਮਨ ਕੁੰਡ ਬਣਾਇਆ ਰਾਜੇ ਜਨਵੇਜੇ ਨੇ, ਉਹ ਮੜ ਜਾ ਜਾਣਨਾ ਪਾ ਦਿਓ ਵੀ ਉਹ ਕਿਉਂ ਲੋੜ ਪਈ। ਹਾਂ, ਉਹ ਜੀ ਜਨਮੇਜਾ ਦਾ ਬਾਪ ਜਿਹੜਾ ਸੀ ਉਹ ਸੱਪ ਲੜ ਕੇ ਮਰਿਆ ਸੀ, ਪ੍ਰੀਖਸ਼ਤ ਸੀ ਉਹਦਾ ਨਾਮ। ਅੱਛਾ ਜੀ, ਕੀ ਨਾਮ ਸੀ ਉਹਦਾ? ਪ੍ਰੀਖਸ਼ਤ, ਪ੍ਰੀਖਸ਼ਤ ਨਾਮ, ਹਾਂ, ਪ੍ਰੀਖਸ਼ਤ ਬਾਪ, ਜਨਮੇਜੇ ਦਾ ਬਾਪ, ਸੱਪ ਲੜ ਕੇ ਮਰ ਗਿਆ ਸੀ, ਉਹ ਅਵਗਤ ਮਰ ਗਿਆ ਉਸ ਭਾਸ਼ਾ ਚਾਜਾ ਉਹਨਾਂ। ਹਾਂਜੀ ਹਾਂਜੀ ਹਾਂਜੀ, ਉਹ ਦੇਖੋ ਹਾਲੇ ਬਾਣੀ ਨੇ ਉਹਨੂੰ ਵਿਦਵਾਨ ਕਿਹਾ ਜਨਮੇਜਾ। ਅੱਛਾ ਜੀ, ਉਹ ਵੀ ਫਸ ਗਿਆ। ਬਿਲਕੁਲ ਸਹੀ ਗੱਲ, ਵੀ ਇਹ ਗਤੀ ਕਿੱਦਾਂ ਹੋ, ਉਹਨਾਂ ਨੇ ਦੱਸਿਆ ਜੀ ਸੱਪਾਂ ਦਾ ਬੀਜ ਨਾਸ ਕਰੋ। ਸੱਪਾਂ ਦਾ ਬੀਜ ਨਾਸ ਕਰਨਾ ਹੋਣੀ ਨਾ? ਹਾਂ। ਅੱਛਾ ਜੀ, ਹੁਣ ਉੱਥੇ ਦਿੱਲੀ ਬੈਠੇ ਨੇ ਇਹ ਹੀ ਕਹਿਣਾ ਸੀ, ਆਪ ਥੋੜ੍ਹਾ ਆਉਣਾ ਸੀ, ਚੱਕਰਵਰਤੀ ਆ, ਬੰਦੇ ਭੇਜੇ ਆਪਣੇ। ਹੁਣ ਉਹਦਾ ਨਾਂ ਅੰਗਰਾ ਸੀ, ਰਿਸ਼ੀ ਦਾ ਨਾਂ, ਜਿਹਨ ਕੀਤਾ ਸੀ, ਜਿਹਨੇ ਹਮਨ ਕੀਤਾ, ਜਿਹਨੇ ਹਮਨ ਕਰਨਾ ਸੀ, ਕਿਸੇ ਨੇ ਦੱਸ ਪਾਈ ਵੀ ਉਹ ਕਰ ਸਕਦਾ, ਜਿੱਦਾਂ ਆਹ ਹੁਣ ਸੱਪਾਂ ਵਾਲੇ ਆਈ ਜਾਂਦੇ ਆ, ਹਾਂਜੀ, ਆਹ ਤੁਹਾਡੇ ਬੇਟਿਆਂ ਦੇ, ਇੱਦਾਂ ਹੀ ਸਾਰੀ ਦਿਹਾੜੀ ਇੱਦਾਂ ਹੀ ਚੱਲਦਾ। ਅੱਛਾ ਜੀ, ਨਹਾਉਣ ਆਉਂਦੇ ਸਾਰੇ ਹੈ। ਹਾਂ ਹਾਂ ਹਾਂ। ਅੱਛਾ ਜੀ, ਅਤੇ ਇਹ ਵੀ ਵਿੱਚ ਦੱਸ ਦਿੰਦਾ, ਇਕੱਲੇ ਨਹਾਉਣ ਨਾਲ ਆਰਾਮ ਨਹੀਂ ਆਉਂਦਾ, ਕੁਝ ਪਰਹੇਜ਼ ਵੀ ਕਰਨੇ ਪੈਂਦੇ। ਹਾਂਜੀ ਬਿਲਕੁਲ, ਮੈਂ ਹੁਣ ਇੱਥੇ ਰੋਜ਼ ਰਹਿੰਦਾ, ਨਹਾਉਣਾ ਵੀ ਉੱਥੇ, ਉੱਥੇ ਅੰਦਰ ਵੀ ਨੱਕ ਮੱਥਾ ਟੇਕਦਾ, ਨੱਕ ਰਗੜਦਾ, ਇੱਥੇ ਬਹਿ ਕੇ ਮੈਂ ਬੋਤਲ ਸ਼ਰਾਬ ਦੀ ਪੀ ਲਵਾਂ, ਨਸ਼ਾ ਚੜ੍ਹ ਜਾਏ, ਚੜ੍ਹਨਾ ਹੀ ਆ। ਬਿਲਕੁਲ, ਮੈਂ ਉਹਨੂੰ ਗਾਲਾਂ ਕੱਢਾਂ ਵੀ ਤੇਰੇ ਮੈਂ ਨੱਕ ਰਗੜਦਾ, ਨਸ਼ਾ ਕਿਉਂ ਚਾੜਿਆ? ਅਸੀਂ ਇੱਥੇ ਮੇਰੇ ਨਾਲ ਤਾਂ ਵਾਪਰਦੀਆਂ ਰੋਜ਼, ਤੂੰ ਬਾਬਾ ਆਹ ਕਰਦੇ ਮੈਂ ਤੇਰੇ ਆਹ ਚੜ੍ਹਾਊਂਗਾ, ਦੱਸੋ ਵੀ ਬਾਬਾ ਦੁਕਾਨ ਖੋਲ੍ਹੀ ਆ ਵੀ ਤੁਸੀਂ ਆਹ ਕਰਾਈ ਜਾਓ। ਮੇਰੇ ਹਿਸਾਬ ਨਾਲ ਸਾਨੂੰ ਕੁਦਰਤ ਨੂੰ ਕਹਿਣ ਦੀ ਲੋੜ ਨਹੀਂ, ਉਹਨੂੰ ਤਾਂ ਕਹਿਣ ਦੀ ਲੋੜ ਹੀ ਨਹੀਂ, ਰੱਬਾ ਮੈਨੂੰ ਆਹ ਕਰਦੇ, ਮੈਨੂੰ ਖਾਰ ਲੈ ਦੇ, ਮੈਂ ਤੇਰੇ ਪੰਜਾਂ ਰੁਪਈਆਂ ਦੇ ਲੱਡੂ ਚਾੜੂੰਗਾ, ਵੀ ਉਹ ਪਾਗਲ ਆ ਜਿਹੜਾ ਤੈਨੂੰ 10 ਲੱਖ ਦੀ, 5 ਰੁਪਈਆਂ ਨੂੰ 10 ਲੱਖ ਦੀ ਕਾਰ ਲੈ ਦੇ। ਕਿਸੇ ਨੇ ਦੱਸ ਪਾਈ ਵੀ ਉੱਥੇ ਇੱਕ ਜੰਗਲ 'ਚ ਜਗ੍ਹਾ ਬੰਦਾ ਹੈ ਜਿਹੜਾ ਇਹ ਕੰਮ ਕਰ ਸਕਦਾ। ਅੱਛਾ ਜੀ, ਓਕੇ, ਠੀਕ ਆ। ਹਾਂ, ਉਹ ਆਏ, ਆਕੜ ਸਾਧਾਂ ਦੀ ਵੀ ਘੱਟ ਨਹੀਂ ਹੁੰਦੀ, ਉਹ ਕਹਿੰਦੇ ਜਿਹਨੂੰ ਲੋੜ ਆ ਉਹ ਆ ਜਾਏ। ਅੱਛਾ
ਉਹਨੂੰ ਕਿਹਾ ਤੈਨੂੰ ਮਹਾਰਾਜਾ ਨੇ ਸੱਦਿਆ। ਠੀਕ ਹੈ ਜੀ। ਫਿਰ ਜਨਮੇਜਾ ਇੱਥੇ ਆਇਆ। ਠੀਕ ਹੈ। ਅੱਛਾ, ਉਹ ਜਿਹਨੂੰ ਅੱਜ ਕੱਲ੍ਹ ਹਮਨ ਵੀ ਇੱਕ ਨਾ ਮਜ਼ਹਬੀ ਚਿੰਨ੍ਹ ਬਣ ਗਿਆ। ਵੈਸੇ ਉਹ ਹੈ ਹਵਾ ਨੂੰ ਸ਼ੁੱਧ ਕਰਨ। ਹਾਂਜੀ। ਮੰਤਰ ਵਿਸ਼ਾਕ ਨਾ ਪੜ੍ਹੋ। ਹਾਂਜੀ। ਉਹਦਾ ਧੂੰਆਂ ਕਰੋ, ਹਵਾ ਸ਼ੁੱਧ ਹੋ। ਹਵਾ ਸ਼ੁੱਧ ਲਈ। ਹਾਂਜੀ ਬਿਲਕੁਲ। ਵਿੱਚ ਤਾਂ ਉਹ ਅਲੱਗ ਅਲੱਗ ਚੀਜ਼ਾਂ ਪਾਉਂਦੇ ਆ ਜੀ ਵਿੱਚ, ਉਹ ਹਵਾ ਸ਼ੁੱਧ ਕਰਨ ਲਈ, ਭਗੂਤੀਆਂ ਜੋ ਵੀ ਹੁੰਦਾ, ਮੈਨੂੰ ਨਹੀਂ ਪਤਾ ਹੁਣ ਕੀ ਆ। ਹਾਂ ਹਾਂਜੀ ਹੈਗੀਆਂ ਜੀ, ਮੈਂ ਤਾਂ ਉਹ ਵੀ ਦੇਖੀਆਂ। ਠੀਕ ਹੈ। ਅਸੀਂ ਕਦੀ ਕਦੀ ਅਸੀਂ ਬਣਾਇਆ ਉੱਥੇ ਕੁੰਡ ਛੋਟਾ ਜਿਹਾ। ਠੀਕ ਹੈ ਜੀ। ਅਤੇ ਉਹ ਕਦੀ ਕਦੀ ਆਪਸ 'ਚ ਕਰਕੇ, ਉੱਦਾਂ ਨਹੀਂ, ਅੱਛਾ ਵੈਸੇ ਪਖੰਡ ਨਹੀਂ। ਠੀਕ ਹੈ, ਮੈਂ ਸਮਝਿਆ ਤੁਹਾਡੀ ਗੱਲ। ਹਾਂ, ਉਹ ਕਰ ਲੈਣਾ। ਚਲੋ ਨਾਲ ਕੋਈ ਰੱਬ ਰੱਬ ਵੀ ਕਰੀ ਜਾਓ। ਰਾਜਾ ਜਨਮੇਜੇ ਦੇ ਪਿਤਾ ਜੀ ਦੇ ਫਾਦਰ ਦੇ ਸੱਪ ਲੜਿਆ ਸੀ, ਮਰ ਗਿਆ ਸੀ। ਉਹ ਆਪਘਾਤ ਕਿੱਥੇ ਹੋਇਆ ਸੀ ਉਹ ਪਤਾ ਨੀ, ਕਹਿੰਦੇ ਕਿਤੇ ਗੰਗਾ ਦੇ ਕਿਨਾਰੇ। ਇੱਥੇ ਕਿਉਂ ਆਏ? ਇੱਥੇ ਉਹ ਇਹ ਤੋਂ ਸੱਪਾਂ ਉਹਦੀ ਗਤੀ ਜੋ ਕਰਾਉਣੀ ਸੀ, ਇਹੀ ਜਗ੍ਹਾ ਕਿਉਂ ਮਿਲੀ? ਤੇ ਅੱਜ ਭੇਵੇ ਕਿਉਂ ਜਾਂਦੇ ਆ? ਮਤਲਬ ਉਦੋਂ ਇਹ ਜਗ੍ਹਾ ਮੰਨੀ ਪਰਮੰਨੀ ਸੀਗੀ ਉਦੋਂ? ਨਹੀਂ, ਕਿਸੇ ਨੂੰ, ਉਦੋਂ ਤਾਂ ਜੰਗਲ ਹੀ ਸੀ, ਕਿਸੇ ਨੂੰ ਕੀ ਪਤਾ ਜੀ ਕੌਣ ਕਿੱਥੇ। ਦਿੱਲੀਓਂ ਐਡੀ ਦੂਰੋਂ ਇੱਥੇ ਉਹਨਾਂ ਨੇ ਭੇਜਿਆ ਵੀ ਕਰਵਾਓ, ਮੈਂ ਸੋਚਦਾ। ਨਹੀਂ ਹੈ ਜੀ, ਹੁਣ ਲਾਮੇ ਨੂੰ ਕਿੱਥੇ ਤਾਂ ਜਾਣਦੇ ਆ, ਕਿੱਥੇ ਤਾਂ ਕਹਿੰਦਾ ਨਾ, ਉਸ ਸਮੇਂ ਤੇ ਇਹਦਾ ਨਾਮ ਹੋਊਗਾ ਕੁਛ, ਤਾਂ ਆਏ ਉਹ ਜੰਗਲ 'ਚ ਆਏ ਆ ਜੀ। ਉਹ ਇਹ ਉਹਨਾਂ ਦੀ ਮਿਹਰ ਮਾਪ ਕਿੱਦਾਂ ਹੁੰਦਾ? ਕਿਸੇ ਨੇ ਮੇਰੇ ਵਰਗੇ ਨੇ ਕਿਸੇ ਨੇ ਕਹਿ ਦਿੱਤਾ ਹੋਣਾ, ਉੱਥੇ ਇੱਕ ਸਾਧੂ ਸੰਤ ਬੈਠਾ ਉਹ ਜਗ੍ਹਾ ਤੇ, ਉੱਥੇ ਕਰਵਾਓ। ਉਹਦੇ 'ਚ ਕੌਣ ਹੈ? ਹਾਂਜੀ ਹਾਂਜੀ ਬਾਈ, ਇੱਦਾਂ ਹੋਣਾ। ਚਲੋ ਫਿਰ ਫਿਰ ਕੀ ਹੋਇਆ ਕਿ ਜੀ? ਉਹ ਉਹਨੇ ਕਿਹਾ ਵੀ ਇੱਦਾਂ ਹਮਨ ਕਰਨਾ, ਆਹ ਚੀਜ਼ਾਂ ਲੈ ਆਓ। ਅੱਛਾ ਜੀ। ਅਤੇ ਮੰਨ ਗਏ। ਅੱਛਾ। ਉਹ ਜਦੋਂ ਅੱਗ ਬਾਲੀ ਆ ਧੂੰਆਂ ਕੀਤਾ, ਰਾਜਾ ਜਨਮੇਜਾ ਨਾਲ ਹੀ ਸੀ ਉਹ? ਆ ਪਾਇਆ ਜੀ, ਪਾਇਆ ਸੀ, ਫਿਰ ਸ਼ੁਰੂ ਕੀਤਾ। ਉਹ ਕਰਾਉਣਾ, ਮੈਂ ਦੱਸਦਾ ਜੀ, ਤੁਸੀਂ ਮੈਨੂੰ ਸਾਦੇ ਹੋ ਪਾਠ ਕਰਨ। ਹਾਂਜੀ। ਅਤੇ ਮੈਂ ਤੁਹਾਡੇ ਗਾਨਾ ਬੰਨਦਾ। ਹਾਂਜੀ। ਤੁਸੀਂ ਮੇਰੇ ਬੰਨਦੇ। ਠੀਕ ਹੈ। ਉਹਦਾ ਮਤਲਬ ਅਸੀਂ ਦੋਨੋਂ ਬਾਊਂਡ ਹੋ ਗਏ, ਦੋਨੋਂ ਬਾਊਂਡ ਹੋ ਗਏ। ਠੀਕ ਹੈ ਜੀ। ਜਨਮੇਜਾ ਨੂੰ ਇੱਥੇ ਰਹਿਣਾ ਪੈਣਾ ਸੀ। ਨਹੀਂ, ਬਾਊਂਡ ਹੋ ਗਏ ਤਾਂ ਰਹਿਣਾ ਕਿਉਂ ਪੈਣਾ ਸੀ? ਇਸ ਕਰਕੇ ਵੀ ਉਹ ਹਾਜ਼ਰ ਚਾਹੀਦਾ। ਕਿੰਨੇ ਚਿਰ? ਉਹ ਸੁਣ ਮੈਂ ਦੱਸਦਾ ਜੀ। ਹਾਂਜੀ। ਉਹ ਹਮਨ ਇਹ ਸ਼ਿਵ ਪੁਰਾਣ 'ਚ ਆ, ਭਾਗਵਤ ਪੁਰਾਣ 'ਚ ਆ, ਅਤੇ ਇੱਕ ਗੁਰੂ ਗੋਬਿੰਦ ਸਿੰਘ ਜੀ ਨੇ ਬਚਿੱਤਰ ਨਾਟਕ 'ਚ ਲਿਖਿਆ। ਅੱਛਾ ਜੀ। ਅਤੇ ਉਹਦੇ ਵਿੱਚ ਇਹ ਜਿਹੜੀ ਸਮੱਗਰੀ ਬਣਾਉਂਦੇ ਆ ਅੱਜ, ਜਿਹੜੀ ਮੇਰੀ ਮੈਨੂੰ ਆਈ ਆ ਲੋਕਾਂ ਵੱਲੋਂ ਸੁਣ ਕੇ ਹੀ, ਇੱਕ 16 ਦੀ ਰੇਸ਼ੋ ਨਾਲ ਹੁੰਦੀ ਹੈ ਬਣਾਈ, 1 ਕਿਲੋ ਘਿਓ ਅਤੇ 16 ਕਿਲੋ ਬਾਕੀ ਸਮਾਨ। ਉਹਦੇ ਵਿੱਚ ਉਸ ਹਮਨ 'ਚ ਲਗਾਤਾਰ 18 ਦਿਨ 24 ਘੰਟੇ ਸੁਣ ਆਤੀ ਦੇ ਸੁਣ ਜਿੰਨੀ ਮੋਟੀ ਤਾਰ ਘੇ ਦੀ ਪੈਂਦੀ ਸੀ। ਅੱਛਾ ਜੀ। ਔਰ ਉਸ ਕੁੰਡ ਦੀ ਇੱਕ ਇੱਕ ਬਾਈ ਜੋ ਜਣੇ ਆ ਜੀ, ਉਦੋਂ ਦੀ ਮਿਣਤੀ ਦਾ ਜਿਹੜਾ ਨਾਂ ਆ, ਜਿੱਦਾਂ ਪਹਿਲਾਂ ਕੋਹ ਸੀਗੇ, ਮੀਲ ਆ ਗਏ, ਹੁਣ ਕਿਲੋਮੀਟਰ ਆ ਗਏ, ਇੱਦਾਂ ਹੀ ਬਦਲਦੇ ਆ। ਪਹਿਲੇ ਯੋਜਨ ਸੀ, ਉਹ ਯੋਜਨ ਆ, ਉਹ ਯੋਜਨ ਯੋਜਨ ਬਾਈ ਆ ਜੀ। ਯੋਜਨ ਦਾ ਸਿਆਣਿਆਂ ਤੋਂ ਮੈਂ ਇਹ ਲੱਗਾ ਵੀ 5 ਮੀਲ ਦਾ ਇੱਕ ਯੋਜਨ ਹੁੰਦਾ ਹੈ। ਵੱਡਾ ਹੀ ਮਤਲਬ ਵੱਡਾ। ਹਾਂ, ਉਹਦੀ ਇੱਕ ਇੱਕ ਬਾਈ ਜੇ ਚੱਕ ਬਾਈ ਗਈ ਜਿਹਨੂੰ ਕੁੰਡ ਬਣਾਇਆ ਗਿਆ, ਉਹ ਇੱਕ ਇੱਕ ਯੋਜਨ ਸੀ। ਮੈਂ ਕਿਹਾ ਜੀ, ਜਿੱਥੇ ਹਾਥੀ ਦੇ ਸੁਣ ਜਿੰਨੀ ਮੋਟੀ ਘੇ ਦੀ ਤਾਰ 24 ਘੰਟੇ ਪੈਣ ਡਈ ਆ, ਅਤੇ ਉਹਦੇ 'ਚ ਬਾਕੀ ਬਾਲਣ ਕਿੱਡਾ ਹੋ। ਔਰ 7-7 ਯੋਜਨ ਲੰਬੇ ਸੱਪ ਸੜੇ ਉਹਦੇ 'ਚ। ਅੱਛਾ ਜੀ। ਮਤਲਬ ਉਹ ਹਵਨ ਦੇ ਵਿੱਚ ਸੱਪ ਆਪਣੇ ਆਪ ਹੀ ਆ ਗਏ, ਕੋਈ ਅਟਰੈਕਟਿਵ ਚੀਜ਼ ਪਾਈ, ਅੱਜ ਮੱਕੀਆਂ ਮਾਰਦੇ ਹੀ ਆ। ਹਾਂਜੀ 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 ਬਿਲਕੁਲ। ਅੱਛਾ, ਉਹਦੇ ਵਿੱਚ ਘੁੰਮਦੇ। ਠੀਕ ਆ। ਹਾਂ, ਅੱਛਾ, ਫਿਰ ਉਹ ਖਤਮ ਹੋ ਗਿਆ, ਸੱਪ ਖਤਮ ਹੋ ਗਿਆ ਫਿਰ? ਨਹੀਂ ਜੀ। ਅੱਛਾ ਜੀ। ਇੱਕ ਅਸਤੀਕ ਆ, ਉਹ ਰਿਸ਼ੀ ਦਾ ਨਾਂ, ਉਹ ਅਸਤੀਕ ਨੇ ਕਿਹਾ ਵੀ ਤੂੰ ਰੱਬ ਦਾ ਪਾਸ਼ਕ ਆ, ਅੰਗਰਾਂ ਨੂੰ ਕਿਹਾ। ਇਹਨੂੰ ਕਿਹਾ? ਅੰਗਰਾਜੇ ਨੇ ਸ਼ੁਰੂ ਕੀਤਾ। ਅੱਛਾ ਜੀ, ਠੀਕ ਆ, ਠੀਕ ਆ। ਅਤੇ ਰੱਬ ਦੇ ਖਿਲਾਫ ਹੋ ਗਿਆ। ਬਿਲਕੁਲ। ਇਹ ਕਿਸੇ ਚੀਜ਼ ਦਾ ਬਿਜਨਸ ਕੁਦਰਤ ਕਰ ਸਕਦੀ ਆ? ਨਹੀਂ ਕਰਨਾ ਚਾਹੀਦਾ। ਅਤੇ ਉਹਨੇ ਬੰਦ ਕਰ ਦਿੱਤਾ। ਹੁਣ ਪਤਾ ਨਹੀਂ ਕਿੰਨੇ ਰਹਿ ਗਏ। ਉਸ ਤੋਂ ਬਾਅਦ ਫਿਰ ਚੱਲ ਪਏ। ਮੇਰੇ ਕਿਸੇ ਬਜ਼ੁਰਗ ਕੋਲ ਸੁਣਨ ਦੇ ਵਿੱਚ ਆਇਆ ਸੀਗਾ ਵੀ ਰਾਜੇ ਜਨਮੇਜੇ ਦੇ ਜਦੋਂ ਸੱਪ ਲੜਿਆ, ਕਿਸੇ ਰਿਸ਼ੀ ਮੁਨੀ ਨੇ ਕਹਿ ਦਿੱਤਾ ਵੀ ਤੇਰੇ ਬਾਪ ਦੇ ਸੱਪ ਲੜਦਾ, ਫਿਰ ਇਹਨੇ ਸ਼ੀਸ਼ੇ ਦਾ ਮਹਿਲ ਬਣਾ ਲਿਆ। ਆਪਣੇ ਬਚਾਅ ਲਈ ਕੁਛ ਵੀ ਕੀਤਾ, ਜੋ ਮਰਜ਼ੀ ਕਹਿ ਲਓ, ਉਹਨੇ ਸ਼ੀਸ਼ੇ ਦਾ ਮਹਿਲ ਬਣਾ ਲਿਆ ਜੀ। ਜਿਹੜਾ ਹੁਣ ਚੱਕਰਵਰਤੀ ਉਹ ਬਣਾ ਸਕਦਾ ਵੀ ਸਾਨੂੰ ਖੜਾ ਸਕੀ। ਅੱਛਾ ਜੀ।
ਵੀ ਮੈਂ ਨੂੰਹ ਪੋਦੀ ਬਲੀ ਦੇ ਦੂੰਗਾ ਜੇ ਦਰਿਆ ਪਿੱਛੇ ਹਟ ਜਾਏ ਰੁੱਖ ਬਦਲ ਕਿਹਨੇ ਕਿਹਾ ਸੀ ਇਹ ਜਨਮੇਜਾ ਜਿਹੜੀ ਨੂੰਹ ਆ ਉਹ ਟਾਲੀ ਬਣ ਗਈ ਸੀ ਅੱਛਾ ਜੀ ਦਰਿਆ ਇਸ ਜਗ੍ਹਾ ਤੋਂ ਡੋਲਾ ਲੈ ਗਿਆ ਸੀ ਹੈ ਨਾ ਉਹ ਸਮੇਂ ਦੀ ਟਾਲੀ ਆਹ ਦੇਖੋ ਉਦੋਂ ਹਰੀ ਸੀ ਕੁਛ ਵੀ ਨਹੀਂ ਰਿਹਾ ਅਸੀਂ ਡੰਗਰ ਚਾਰਦੇ ਹੁੰਦੇ ਹਾਂ ਚਫੇਰੇ ਇਹਦੇ 20-20 ਫੁੱਟ ਖੱਡ ਡੂੰਘੀ ਪਾਣੀ ਛੱਡਿਆ ਹੁੰਦਾ ਸੀ ਚਫੇਰੇ ਇੱਕੋ ਹੀ ਰਸਤਾ ਸੀ ਉਹ ਬੁਰਜੀ ਲਾਗੋ ਥੱਲੇ ਤਾਂ ਚੜ੍ਹਨ ਉਤਰਨ ਨੂੰ ਐਂ ਦੀ ਕੁਛ ਟੈਂਕ ਟੁੰਕ ਵੀ ਨਹੀਂ ਚੜ੍ਹ ਸਕਦਾ ਇੱਦਾਂ ਦਾ ਕਿਲਾ ਬਣਾਇਆ ਅਸੀਂ ਕਿਲਾ